इंडिया न्यूज़। मदन लाल जलालपुर कनौर तो एमएलए एक बार फिर तो विवादों के विच ने। दरअसल दलित समाज ने जलालपुर के वड्डे इल्जाम जिहड़े ने उन्हां ते लगाए ने। सो एक बार फिर तो विधायक जलालपुर विवादों के विच घिर गए ने। दलित समाज ने जलालपुर से गंभीर इल्जाम लाए ने। लोगों ने जलालपुर से जमीन कब्जा करन दे इल्जाम लाए ने। लोगों ने रोस जाके जलालपुर खिलाफ रोस प्रदर्शन भी किया। रोस प्रदर्शन च आप वर्कर भी शामिल हो। तो एक बार फिर तो विवादों के विच घिर गए ने मदन लाल जलालपुर। आम आदमी पार्टी के वर्कर भी आज पहुँचे। कुछ दलित समाज के लोगों ने जलालपुर से इल्जाम लाए ने कि उन्होंने जमीन पर कब्जा किया गया। लोगों ने जलालपुर से गंभीर इल्जाम लाए ने। जमीन कब्जा करन दे इल्जाम जिहड़े इन्हां लोगों वालों लाए गए ने, जिस करके आज लोगों वालों रोस प्रदर्शन भी किया गया। ਅਸੀਂ ਆਪਣਾ ਹੱਕ ਮੰਗਣ ਆਏ ਹਾਂ ਇੱਥੇ। ਅਸੀਂ ਗਰੀਬ ਲੋਕ ਹਾਂ। ਸਾਡੇ ਰਸੋਈਆਂ ਦੇ ਵਿੱਚ ਛੋਟੀ ਛੋਟੀਆਂ ਰਸੋਈਆਂ ਦੇ ਵਿੱਚ ਦੋ ਦੋ ਤਿੰਨ ਤਿੰਨ ਚੁੱਲ੍ਹੇ ਪਏ ਆ ਜੀ। ਬਹੁਤ ਜ਼ਿਆਦਾ ਇਹ ਬੀਬੀਆਂ ਨਾਲ ਵੀ ਕੱਲ੍ਹ ਉੱਥੇ ਧੱਕਾ ਹੋਇਆ ਜੀ। ਅਤੇ ਸਾਨੂੰ ਇਹ ਵੀ ਸਾਡੇ ਹੱਕ ਦੇ ਜਮੀਨ ਅਲਾਟ ਕਰਾਉਣ ਵਾਸਤੇ ਕਿਹਾ ਸੀ, ਤੂੰ ਤਾਂ ਵਹਾਉਣ ਲੱਗ ਗਿਆ। ਤਾਂ ਪੁਲਿਸ ਪ੍ਰਸ਼ਾਸਨ ਨੂੰ ਨਾਲ ਲੈ ਕੇ ਨਾਲ ਬੀਡੀਪੀਓ ਆ ਬੀਬੀਆਂ ਵਿਚਾਰੀਆਂ ਉੱਥੇ ਸੀ। ਇਹਨਾਂ ਨੂੰ ਧੱਕੇ ਧੁੱਕੇ ਮਾਰੇ ਉੱਥੇ। ਉਹੀ ਦਲਿਤ ਭਾਈਚਾਰੇ ਨਾਲ ਤਿੰਨ ਮਾਜਰੀਆਂ ਦੀ ਲੱਗਦੀ ਜ਼ਮੀਨ ਜਿਹੜੀ ਸਦੀਆਂ ਤੋਂ ਬੋਲੀ ਉਹ ਲੈਂਦੇ ਆ ਰਹੇ ਨੇ। ਉੱਥੇ ਇਹ MLA ਅਤੇ ਇਹਨਾਂ ਦੇ ਸਰਕਾਰੀ ਅਫਸਰਾਂ ਦੀ ਮਿਲੀ ਭੁਗਤ ਨਾਲ ਇਹਨਾਂ ਨੂੰ ਬਗੈਰ ਮਤੇ ਦੇ ਵਿੱਚ ਪਾਏ ਉਹਨਾਂ ਦੀ ਜ਼ਮੀਨ 'ਤੇ ਕਬਜ਼ਾ ਕਰਨ ਦੀ ਸਰੇਆਮ ਕੋਸ਼ਿਸ਼ ਕੀਤੀ ਗਈ ਹੈ। ਮੈਂ ਇਹ ਪੁੱਛਣਾ ਚਾਹੁੰਦਾ ਇੱਥੇ ਦੇ ਸਰਕਾਰ ਤੋਂ, ਪ੍ਰਸ਼ਾਸਨ ਤੋਂ, ਕਿ ਕੀ ਦਲਿਤ ਭਾਈਚਾਰੇ ਦੇ ਰਾਈਟਸ ਦੀ ਕਿੱਥੇ ਗੱਲ ਰਹਿ ਗਈ? ਨਾ ਉਹ ਸੇਫ ਨੇ, ਉਹਨਾਂ ਨੂੰ ਮਾਰ ਕੁੱਟ ਵੀ ਕੀਤੀ ਜਾ ਰਹੀ ਹੈ। ਹੁਣ ਉਹਨਾਂ ਦੇ ਬਣਦੇ ਜਿਹੜੇ ਹੱਕ ਨੇ, ਜਿਹੜੀ ਉਹਨਾਂ ਦੀ ਬਣਦੀ ਜ਼ਮੀਨ ਹੈ, ਉਹ ਵੀ ਉਹਨਾਂ ਨਾਲ ਧੱਕੇ ਤੋਂ ਖੋਹਣ ਦੀ